ਹਾਂਜੀ ਦੋਸਤੋ, ਅੱਜ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜ਼ੁਕਾਮ ਅਤੇ ਖਾਂਸੀ ਵਾਸਤੇ ਤੁਸੀਂ ਕਿਹੜੀ ਮੈਡੀਸਨ ਯੂਜ਼ ਕਰ ਸਕਦੇ ਹੋ। ਉਸ ਤੋਂ ਪਹਿਲਾਂ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਓ। ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਇਹ ਹਨ ਉਹ 3 ਮੈਡੀਸਨਸ ਜਿਸ ਨੂੰ ਤੁਸੀਂ ਜ਼ੁਕਾਮ ਵਿੱਚ ਯੂਜ਼ ਕਰ ਸਕਦੇ ਹੋ। ਵਿਕੋਰਲ 10, ਸੋਲਵਿਨ ਕੋਲਡ ਅਤੇ ਸੀਨਾਰੈਸਟ। ਇਹ ਤਿੰਨੋਂ ਦਵਾਈਆਂ ਤੁਸੀਂ ਜ਼ੁਕਾਮ ਵਿੱਚ ਯੂਜ਼ ਕਰ ਸਕਦੇ ਹੋ। ਇਸ ਨਾਲ ਜ਼ੁਕਾਮ ਦੇ ਨਾਲ ਤੁਸੀਂ ਰਨਿੰਗ ਨੋਜ਼, ਗਲਾ ਖਰਾਬ, ਮਸਲਸ ਪੇਨ, ਫੀਵਰ ਇਹਨਾਂ ਵਿੱਚ ਵੀ ਇਸ ਦਾ ਯੂਜ਼ ਹੋ ਸਕਦਾ ਹੈ। ਤੇ ਹੁਣ ਗੱਲ ਕਰੀਏ ਡਰਾਈ ਕਫ। ਇਹਨਾਂ ਵਿੱਚ ਤੁਸੀਂ ਇਹ 2 ਮੈਡੀਸਨਾਂ ਦਾ ਯੂਜ਼ ਕਰ ਸਕਦੇ ਹੋ, ਸੋਲਵਿਨ ਕਫ ਅਤੇ ਐਲੈਕਸ ਕਫ ਲੋਜੈਂਸਿਸ। ਇਹਨਾਂ ਦਾ ਯੂਜ਼ ਤੁਸੀਂ ਡਰਾਈ ਕਫ ਵਾਸਤੇ ਯੂਜ਼ ਕਰ ਸਕਦੇ ਹੋ, ਜਿਵੇਂ ਕਿ ਗਲੇ ਵਿੱਚ ਖਰਾਸ਼ ਹੋਣਾ, ਅੱਖਾਂ 'ਚੋਂ ਪਾਣੀ ਨਿਕਲਣਾ, ਰਨਿੰਗ ਨੋਜ਼ ਹੋਣਾ, ਇਹਨਾਂ ਵਿੱਚ ਵੀ ਇਹ ਕੰਮ ਕਰਦੀਆਂ ਹਨ। ਹੁਣ ਗੱਲ ਕਰਦੇ ਆ ਇਹਨਾਂ ਦੀ ਡੋਜ਼ ਬਾਰੇ। 1 ਟੈਬਲੇਟ ਮਾਰਨਿੰਗ ਐਂਡ 1 ਟੈਬਲੇਟ ਈਵਨਿੰਗ। ਸਵੇਰੇ ਸ਼ਾਮ ਇੱਕ ਗੋਲੀ ਤੁਸੀਂ ਰੋਟੀ ਤੋਂ ਬਾਅਦ ਪਾਣੀ ਨਾਲ ਲੈ ਸਕਦੇ ਹੋ। ਹੁਣ ਗੱਲ ਕਰਦੇ ਆ ਇਹਨਾਂ ਦੇ ਸਾਈਡ ਇਫੈਕਟਸ ਬਾਰੇ। ਸੋ ਇਹਨਾਂ ਸਾਰੀ ਦਵਾਈਆਂ ਦੇ ਸਾਈਡ ਇਫੈਕਟ ਕਾਮਨ ਹੀ ਹਨ, ਜਿਵੇਂ ਕਿ ਚੱਕਰ ਆਉਣਾ, ਸਿਰ ਦਰਦ ਹੋਣਾ, ਥਕਾਵਟ ਹੋਣਾ, ਨੀਂਦ ਨਾ ਆਉਣਾ। ਇਹ ਸਭ ਇਹਨਾਂ ਦਵਾਈਆਂ ਦੇ ਨਾਲ ਸਾਈਡ ਇਫੈਕਟ ਹੋ ਸਕਦਾ ਹੈ ਜੇ ਆਪਾਂ ਇਸ ਦੀ ਵਰਤੋਂ ਜ਼ਿਆਦਾ ਕਰੀਏ। ਜੇਕਰ ਤੁਹਾਨੂੰ ਇਸ ਮੈਡੀਸਨ ਨਾਲ ਫਰਕ ਨਹੀਂ ਪੈ ਰਿਹਾ ਜਾਂ 2 ਤੋਂ 5 ਦਿਨ ਤੋਂ ਵੱਧ ਹੋ ਗਿਆ ਹੈ ਤਾਂ ਇਸ ਨਾਲ ਤੁਸੀਂ ਐਂਟੀਬਾਇਓਟਿਕ ਵੀ ਲੈ ਸਕਦੇ ਹੋ, ਜਿਵੇਂ ਕਿ ਨੋਵਾਮੋਕਸ 500, ਨੋਵਾਮੋਕਸ 250 mg। 5 ਦਿਨ ਦਾ ਕੋਰਸ ਹੁੰਦਾ ਹੈ, ਮਾਰਨਿੰਗ ਈਵਨਿੰਗ ਐਂਟੀਬਾਇਓਟਿਕ ਪਲੱਸ ਐਂਟੀ ਕੋਲਡ ਟੈਬਲੇਟ ਦਾ। ਜੇਕਰ ਫਿਰ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਤਾਂ ਆਪਣੇ ਡਾਕਟਰ ਨਾਲ ਸਲਾਹ ਕਰੋ। ਜੇਕਰ ਤੁਹਾਨੂੰ ਜ਼ਿਆਦਾ ਖਾਂਸੀ ਹੈ ਤਾਂ ਤੁਸੀਂ ਇਹ ਸਿਰਪ ਵੀ ਯੂਜ਼ ਕਰ ਸਕਦੇ ਹੋ, ਬੈਨਾਡਰਿਲ, ਅਸਥਾਕਾਈਨ DX ਤੇ ਇਸ ਤਰ੍ਹਾਂ ਦੇ ਕਾਫੀ ਸਿਰਪ ਹਨ ਜੋ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਤੁਸੀਂ ਇੱਕ ਚਮਚ 3 ਟਾਈਮ ਪੀ ਸਕਦੇ ਹੋ। ਇਸ ਦਾ ਵੀ ਜ਼ਿਆਦਾ ਯੂਜ਼ ਨਹੀਂ ਕਰਨਾ। ਅਗਰ ਤੁਸੀਂ ਇਸ ਦੀ ਜ਼ਿਆਦਾ ਡੋਜ਼ ਲਵੋਗੇ ਤਾਂ ਇਸ ਨਾਲ ਵੀ ਨੀਂਦ ਨਹੀਂ ਆਏਗੀ, ਚੱਕਰ ਆਉਣਗੇ, ਸਿਰ ਦੁਖੇਗਾ। ਹਾਂਜੀ ਦੋਸਤੋ, ਇਹ ਸਾਰੀਆਂ ਮੈਡੀਸਨ ਤੁਸੀਂ ਯੂਜ਼ ਕਰ ਸਕਦੇ ਹੋ। ਜਿਵੇਂ ਅੱਜ ਕੱਲ੍ਹ ਕਾਮਨ ਕੋਲਡ ਚੱਲ ਰਿਹਾ ਹੈ, ਕਫ ਚੱਲ ਰਿਹਾ, ਉਸ ਵਿੱਚ ਇਹ ਤੁਸੀਂ ਮੈਡੀਸਨ ਯੂਜ਼ ਕਰ ਸਕਦੇ ਹੋ। ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ, ਜਦੋਂ ਤੁਸੀਂ ਸਿਰਪ ਪੀਣਾ ਹੈ ਉਸ ਤੋਂ ਬਾਅਦ ਪਾਣੀ ਦਾ ਸੇਵਨ ਨਹੀਂ ਕਰਨਾ। ਜੇਕਰ ਤੁਹਾਨੂੰ ਪਿਆਸ ਲੱਗ ਰਹੀ ਹੈ ਤਾਂ ਤੁਸੀਂ 5 ਜਾਂ 10 ਮਿੰਟ ਬਾਅਦ ਪਾਣੀ ਪੀਣਾ ਹੈ, ਇੱਕਦਮ ਸਿਰਪ ਤੋਂ ਬਾਅਦ ਪਾਣੀ ਨਹੀਂ ਪੀਣਾ, ਕਿਉਂਕਿ ਇਸ ਨਾਲ ਜੋ ਸਿਰਪ ਦਾ ਅਸਰ ਹੈ ਉਹ ਖਤਮ ਹੋ ਜਾਂਦਾ ਹੈ। ਸੋ ਜਦੋਂ ਵੀ ਸਿਰਪ ਪੀਣਾ ਹੈ ਉਸ ਤੋਂ ਬਾਅਦ ਪਾਣੀ ਦਾ ਸੇਵਨ ਨਹੀਂ ਕਰਨਾ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇਤਨਾ ਹੀ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਕਮੈਂਟ ਵਿੱਚ ਦੱਸੋ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਲੈ ਕੇ। ਉਦੋਂ ਤੱਕ ਆਪਣਾ ਧਿਆਨ ਰੱਖੋ। ਧੰਨਵਾਦ।